अस्सलामुअलैकुम गाइज़। ਤੁਸੀਂ ਤਾਂ ਜਾਣਦੇ ਹੀ ਹੋ ਯਾਰ, ਗਰਮੀ ਬਹੁਤ ਸੀ। ਮੈਂ ਇਹਨਾਂ ਦੇ ਕੁਝੇ ਸੁਝੇ ਲਾ ਲੂ ਦਿੱਤੇ ਸਾਰੇ। ਠੀਕ ਹੈ, ਆ ਸਿਰਫ ਇੱਕ ਹੀ ਹੈ ਇਹਦੇ 'ਚ ਬੱਚੇ। ਬਾਕੀ ਮੈਂ ਜਿਹੜੀ ਮੇਰੀਆਂ ਫੇਵਰੇਟ ਦੋ ਜੋੜੀਆਂ ਸੀ ਉਹ ਮੈਂ ਅੰਦਰ ਰੱਖੀਆਂ ਹੋਈਆਂ, ਉਹ ਵੀ ਤੁਹਾਨੂੰ ਦਿਖਾਉਣਾ। ਉਹਨਾਂ ਕੋਲ ਆਪਾਂ ਗਰਮੀਆਂ 'ਚ ਵੀ ਬੱਚੇ ਲਾਂਗੇ ਤੇ ਇਹਨਾਂ ਕੋਲ ਹੀ ਲੈਣੇ ਗਰਮੀਆਂ 'ਚ, ਕਿਉਂਕਿ ਪਤਾ ਕੀ ਹੈ, ਗਰਮੀ ਨਾਲ ਫਿਰ ਬੱਚੇ ਤਾਂ ਮਰਦੇ ਹੀ ਮਰਦੇ, ਜਿਹੜੇ ਇਹਨਾਂ ਨੂੰ ਵੀ ਨੁਕਸਾਨ ਹੁੰਦਾ ਹੈ। ਤੋਤੀ ਫਿਰ ਤੁਹਾਨੂੰ ਪਤਾ ਆਂਡਿਆਂ 'ਤੇ ਬੈਠੀ ਰਹਿੰਦੀ, ਭੁੱਖ ਨਾਲ ਕੁਛ ਖਾਂਦੀ ਨਹੀਂ, ਤੇ ਗਰਮੀ ਨਾਲ ਬੱਚੇ ਮਰ ਮੁਰ ਜਾਂਦੇ, ਫਾਇਦਾ ਤਾਂ ਹੁੰਦਾ ਨਹੀਂ। ਚਲੋ ਤੁਹਾਨੂੰ ਮੈਂ ਹੁਣ ਅੰਦਰ ਦਿਖਾਉਣਾ ਜਿਹੜੀ ਆਪਾਂ ਫੇਵਰੇਟ ਜੋੜੀ ਰੱਖੀ ਹੋਈ ਹੈ। ਅੱਛਾ ਜੀ, ਇਹ ਮੇਰੀਆਂ ਦੋ ਫੇਵਰੇਟ ਜੋੜੀਆਂ ਨੇ। ਇਹ ਇਹਨਾਂ ਦੇ ਇਸ ਜੋੜੀ ਦੇ ਬੱਚੇ ਨੇ ਦੋ, ਬਾਕੀ ਇੱਕੋ ਪਿੰਜਰੇ 'ਚ ਆ। ਇਹ ਜੋੜੀ ਇੱਕ, ਠੀਕ ਹੈ, ਇਹ ਇੱਥੇ ਸਰਦੀ 'ਚ ਰੱਖੀ ਹੋਈ ਹੈ। ਤੇ ਇਹ ਇੱਕ ਇਹਨੇ ਆਂਡਾ ਵੀ ਲਾ ਦਿੱਤਾ ਜੀ ਇੱਕ। ਰੁਕ ਜਾਓ, ਠੰਡੇ ਹੋ ਕੇ। ਇਹ ਦੇਖੋ ਮਾਸ਼ਾਅੱਲਾ ਜੀ। ਤੇ ਇਹ ਜੋੜੀ ਬੜੀਆਂ ਹੀ ਨਾ, ਯਾਨੀ ਜਿਹਨੂੰ ਕਹਿੰਦੇ ਫਸਟ ਕਲਾਸ ਨੇ।